जिथे आप खड़े हाँ ये साडा जिला पद्धरी कंट्रोल रूम है। इत्थे असी जिला दे विच इलैक्शन की प्रक्रिया सुरक्षित ढंग नाल होवे, बिना किसी मॉडल कोड ऑफ कंडक्ट की वायलेशन नाल होवे, ईवीएम की सुरक्षा प्रॉपर रहे, उहदी मोनिटरिंग लई असां ने कंट्रोल रूम बनाया। और कल जिहड़ी साडी पोलिंग होनी ने, साडे पोलिंग बूथां दी 100% वेबकास्टिंग होनी है, वह वेबकास्टिंग मोनिटर करन वास्ते पोलिंग बूथ बनाए ने। तुसीं सामने देख सकते हो ये टीवी स्क्रीनां ते जो नज़र आ रहा है, ये साडी फ्लाइंग स्क्वाड टीमां जा रही ने और उन्होंने लाइव फीड उन्होंने कैमरे लगे हुए हैं, बिल्कुल रियल टाइम बेसिस से लाइव फीड साढ़े को इतने आ रही है। सो जो टीम जाती है वो सारी रिकॉर्डिंग हो रही है और वो सारा जो सिस्टम है इतने साढ़े वालों मोनिटर किया जाता है और यकीनी बनाया जाता है कि टीम 24 घंटे काम कर दें। असी हर एक हल्के वे 50 टीम लाइया, 7-7 टीम लाई हुई हैं, टोटल जिले से 50 टीम साड़ी लगिया हुई हैं जिन्हें असं मोनिटरिंग इतने कर रहे हैं। और यह बेनीफिट यह होंगे कि जी टीम के इंचार्ज ने यह नहीं कि रात 2 बजे सौ गए जाके वो इतने काम करते रहते हैं। इस प्रकार साड़ी जी इधर वेख्या जाए तो ਸਾਡੇ ਜਿਹੜੀ ਈਵੀਐਮ ਰੱਖੇ ਹੋਏ ਨੇ, ਅਸੀਂ ਈਵੀਐਮ ਦੇ ਜਿਹੜੇ ਸਟਰੋਂਗ ਰੂਮ ਨੇ ਉਹਨਾਂ ਦੀ ਜਿਹੜੀ ਲਾਈਵ ਫੀਡ ਹੈ ਉਹ ਸਾਡੇ ਕੋਲ ਇੱਥੇ ਆ ਰਹੀ ਹੈ। ਸਿਮਰਜੀ ਸਾਡੇ ਅੰਤਰਰਾਸ਼ਟਰੀ ਬਾਰਡਰ ਦੇ ਸੁਰੱਖਿਆ ਦੇ ਕਾਰਨਾਂ ਕਰਕੇ ਮੈਂ ਬਹੁਤ ਹੀ ਜਲਦੀ ਦੱਸਣ ਪਾਵਾਂਗਾ ਵੀ ਕੀ ਚੀਜ਼ ਹੈਗੀ ਹੈ। ਅਸੀਂ ਸਾਡੀ ਇੰਟਰਨੈਸ਼ਨਲ ਬਾਉਂਡਰੀ ਬਾਰਡਰ ਦੇ ਨਾਲ ਨਾਲ ਕੈਮਰੇ ਲਗਾਏ ਹੋਏ ਨੇ ਜਿਹੜੇ ਕਿ ਹਰ ਗੱਡੀ ਦੀ ਰਿਕਾਰਡ ਕਰ ਰਹੇ ਨੇ। ਔਰ ਇਹ ਕੈਮਰੇ ਇੰਨੇ ਸੋਫਿਸਟੀਕੇਟਡ ਨੇ, ਇਹ 'ਚ 2 ਤਰ੍ਹਾਂ ਦੀ ਰਿਕਾਰਡਿੰਗ ਹੋ ਰਹੀ ਹੈ। ਇੱਕ ਤਾਂ ਕੈਮਰੇ ਦੀ ਵੀਡੀਓ ਰਿਕਾਰਡ ਹੋ ਰਹੀ ਹੈ ਗੱਡੀ ਦੀ, ਪਲੱਸ ਜਿਹੜੀ ਗੱਡੀਆਂ ਆ ਰਹੀਆਂ ਉਹ ਸਾਡੇ ਜਿਹੜੇ ਕੈਮਰੇ ਨੇ ਉਹ ਨੰਬਰ ਪਲੇਟ ਨੂੰ ਆਟੋਮੈਟਿਕ ਰੀਡ ਕਰ ਰਹੇ ਨੇ, ਵੈਬ ਸਰਵਿਸ ਸਾਡੇ ਸੇਫ ਹੋ ਰਹੇ ਨੇ। ਖੁਦਾ ਨਾ ਖਾਸਤਾ ਜੇ ਪਰਮਾਤਮਾ ਨਾ ਕਰੇ ਕੋਈ ਮਾੜੀ ਘਟਨਾ ਵਾਪਰ ਜਾਏ, ਵੈਸੇ ਸਾਡੀ ਪੂਰੀ ਚੌਕਸੀ ਬਣੀ ਹੋਈ ਹੈ ਤਾਂ ਪੂਰਾ ਰਿਕਾਰਡ ਹੋਏਗਾ ਕਿ ਕਿਹੜੀ ਕਿਹੜੀ ਗੱਡੀ ਉੱਥੇ ਗਈ ਔਰ ਉਹਦਾ ਪੂਰਾ ਸਰਵੇ 'ਚ ਰਿਕਾਰਡ ਆ ਰਿਹਾ ਤਾਂ ਕਿ ਅਸੀਂ ਤੁਰੰਤ ਉਸ ਬੰਦੇ 'ਤੇ ਕਾਰਵਾਈ ਕਰਕੇ ਉਹਨੂੰ ਫੜ ਸਕੀਏ। ਉਹ ਸਾਡੀ ਟੀਮਾਂ ਉੱਥੇ ਇਸ ਵੇਲੇ ਸਮਾਨ ਵੰਡਣ ਦਾ ਕੰਮ ਜਾਰੀ ਚੱਲ ਰਿਹਾ ਔਰ ਮੈਨੂੰ ਆਸ ਹੈ ਕਿ ਸ਼ਾਮ ਦੀ 3 ਵਜੇ ਤੱਕ ਸਾਡੀ ਟੀਮਾਂ ਡਿਸਪੈਚ ਹੋਣੀ ਸ਼ੁਰੂ ਹੋ ਜਾਣਗੀਆਂ ਔਰ ਸ਼ਾਮ ਨੂੰ ਸਾਡੀ 6-7 ਵਜੇ ਟੀਮਾਂ ਆਪਣੀ ਪੋਲਿੰਗ ਬੂਥਾਂ 'ਤੇ ਪਹੁੰਚ ਜਾਣਗੀਆਂ, ਉਹ ਥੋੜ੍ਹੀ ਦੂਰ ਵਾਲੀ ਟੀਮਾਂ 8 ਵਜੇ ਤੱਕ ਪਹੁੰਚ ਜਾਣਗੀਆਂ ਔਰ ਪੋਲਿੰਗ ਬੂਥਾਂ 'ਤੇ ਵੈਬਕਾਸਟਿੰਗ ਨੇ ਪੂਰਾ ਪ੍ਰਬੰਧ ਕੀਤਾ ਹੈ। ਇਹ ਕੰਪਿਊਟਰ ਲਗਾ ਕੇ ਅਸੀਂ ਤੁਹਾਨੂੰ ਦੀ ਮੋਨੀਟਰਿੰਗ ਵੀ ਕਰਾਂਗੇ ਸਰ। ਠੀਕ ਹੈ, ਖਾਣੇ ਵਾਸਤੇ ਅਸੀਂ ਬੇਸਿਕਲੀ ਇਸ ਵਾਰੀ ਹਰ ਬੂਥ ਦੇ ਉੱਪਰ ਮਿਡ ਡੇ ਮੀਲ ਵਰਕਰ ਨੂੰ ਇੱਕ ਮੈਨਿਊ ਬਣਾ ਕੇ ਦੇ ਦਿੱਤਾ ਹੈ ਔਰ ਆਪਣੀ ਪੋਲਿੰਗ ਪਾਰਟਨਰ ਅਸੀਂ ਐਡਵਾਂਸ ਪੈਸੇ ਦੇ ਦੇਵਾਂਗੇ ਔਰ ਕੱਲ੍ਹ ਆਪਣੇ ਮਿਡ ਡੇ ਮੀਲ ਵਰਕਰ ਨੂੰ ਅਦਾਇਗੀ ਦੇ ਕਰਕੇ, ਚਾਹੇ ਉਹ ਪੁਲਿਸ ਕਰਮੀ ਨੇ ਚਾਹੇ ਸਾਡੇ ਉਹ ਪੋਲਿੰਗ ਸਟਾਫ ਹੈ, ਉਹ ਉੱਥੋਂ ਦਾ ਖਾਣਾ ਖਾ ਸਕਦੇ ਨੇ। ਅੱਜ ਸਾਡੇ ਆਰ ਓ ਸਾਹਿਬਾਨ ਹਰ ਪੋਲਿੰਗ ਪਾਰਟੀ ਜੋ ਉਹਨਾਂ ਦਾ ਬਣਦਾ ਪੈਸਾ ਹੈਗਾ ਖਾਣੇ ਦਾ ਉਹ ਦਿੱਤਾ ਜਾਂਦਾ, ਸਾਰੇ 100% ਬੂਥ ਹੋ ਰਿਹਾ, ਸੈਂਸਿਟਿਵ ਹੈ ਜਾਂ ਦੂਸਰਾ ਹੈ, ਹਰ ਬੂਥ ਦੀ ਲਾਈਵ ਕਵਰੇਜ ਹੈ। ਕੋਈ ਵੀ ਨਾਗਰਿਕ ਵੈਬ ਇਲੈਕਸ਼ਨ ਕਮਿਸ਼ਨ ਵੈਬਸਾਈਟ 'ਤੇ ਜਾ ਕੇ ਦੇਖ ਸਕਦਾ, ਅਸੀਂ ਵੀ ਦੇਖਾਂਗੇ ਔਰ 100% ਵੈਬ ਕਵਰੇਜ ਹੋ ਰਹੀ ਹੈ। ਜਿੰਨੇ ਸਾਡੇ ਪੋਲਿੰਗ ਬੂਥ ਹੈ ਸਾਰੇ ਸਾਡੇ 1500 ਉੱਪਰ ਪੋਲਿੰਗ ਬੂਥ ਨੇ, ਸਾਰਿਆਂ ਦੀ ਵੈਬ ਕਵਰੇਜ ਲਾਈਵ ਕੱਲ੍ਹ ਹੋਏਗੀ। ਮੇਰੀ ਵੋਟਰ ਨੂੰ ਇੱਕੋ ਅਪੀਲ ਹੈ ਕਿ ਕੱਲ੍ਹ ਛੁੱਟੀ ਦਾ ਦਿਨ ਨਹੀਂ ਹੈ ਤਾਂ ਸਾਡੀ ਇੱਕ ਸਮਾਜਿਕ ਡਿਊਟੀ ਹੈ, ਅਸੀਂ ਕੱਲ੍ਹ ਜਾ ਕੇ ਆਪਣੀ ਵੋਟ ਪਾਈਏ, ਵੋਟ ਦੇ ਹੱਕ ਦਾ ਇਸਤੇਮਾਲ ਕਰੀਏ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਲਾਲਚ ਤੋਂ ਆਪਣੀ ਮਰਜ਼ੀ ਦੇ ਕੈਂਡੀਡੇਟ ਨੂੰ ਵੋਟ ਪਾਈਏ ਔਰ ਵੱਧ ਤੋਂ ਵੱਧ ਵੋਟ ਪਾਈਏ। ਜੇਕਰ ਤੁਹਾਨੂੰ ਕੋਈ ਕੈਂਡੀਡੇਟ ਨਹੀਂ ਵੀ ਪਸੰਦ ਆਉਂਦਾ ਤਾਂ ਨੋਟਾ ਦਾ ਪ੍ਰਯੋਗ ਕਰੋ, ਪਰ ਵੋਟ ਪਾਉਣ ਜ਼ਰੂਰ ਜਾਓ। ਯੰਗ ਵੋਟਰਾਂ ਦਾ ਅਸੀਂ ਸਪੈਸ਼ਲ ਵੈਲਕਮ ਕਰਾਂਗੇ, ਜਿਹੜੇ ਸਾਡੇ ਦਿਵਿਆਂਗ ਵੋਟਰ ਨੇ ਉਹਨਾਂ ਵਾਸਤੇ ਵੀਲ ਚੇਅਰ ਦਾ ਪ੍ਰਬੰਧ ਕੀਤਾ ਗਿਆ ਹੈ। ਜੇ ਘਰੋਂ ਕੋਈ ਨਹੀਂ ਵੀ ਆ ਸਕਦਾ, ਅਸੀਂ ਇੱਕ ਸੈਕਟਰ ਮੈਜਿਸਟਰ ਨੂੰ ਗੱਡੀ ਦਿੱਤੀ ਹੈਗੀ ਹੈ, ਉਹ ਆਪਣੇ ਏਰੀਏ ਦੇ BLO ਨਾਲ ਸੰਪਰਕ ਕਰਕੇ ਉਸ ਗੱਡੀ 'ਚ ਬੈਠ ਕੇ ਆ ਸਕਦਾ ਤਾਂ ਕਿ ਜਿਹਨਾਂ ਨੂੰ ਆਉਣ 'ਚ ਕੋਈ ਮੁਸ਼ਕਿਲ ਹੋਵੇ, ਕਿਸੇ ਵੋਟਰ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਕੈਂਡੀਡੇਟ ਤੋਂ ਕੋਈ ਫੇਵਰ ਲੈਣ ਦੀ ਲੋੜ ਨਹੀਂ।